ਸੋ ਰੂਬੀ ਜੀ, ਇਹ ਜਿਹੜੀ ਟ੍ਰਾਈਲੇਟਰਲ ਮੀਟਿੰਗ ਸੀਗੀ ਅੱਜ, ਇਹਦੇ ਤੋਂ ਤੁਸੀਂ ਕਿੰਨੇ ਕੁ ਸੈਟਿਸਫਾਈਡ ਹੋਏ ਹੋ ਇੱਕ ਫੈਡਰਲ ਨੁਮਾਇੰਦੇ ਦੇ ਤੌਰ 'ਤੇ ਇਹਦਾ ਪੂਰੀ ਟ੍ਰਾਈਲੇਟਰਲ ਮੀਟਿੰਗ ਦਾ ਸਿੱਟਾ ਕੀ ਸੀਗਾ? ਹਾਂਜੀ, ਸੋ ਸਭ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦੀ ਹੈਗੀ ਹਾਂ ਵੀ ਫੈਬਰੂਅਰੀ 2024 ਦੇ ਵਿੱਚ ਅਸੀਂ ਇੱਕ ਨੈਸ਼ਨਲ ਕੋਆਰਡੀਨੇਸ਼ਨ ਸਪੋਰਟ ਟੀਮ ਸ਼ੁਰੂ ਕੀਤੀ ਸੀਗੀ RCMP ਦੀ, ਜਿਹੜੀ ਤੁਹਾਡੀ ਇੱਥੇ ਸਰੀ ਦੇ ਗ੍ਰੀਨ ਟਿੰਬਰਸ ਬਿਲਡਿੰਗ ਦੇ ਵਿੱਚ ਉਹਨਾਂ ਦੀ ਟੀਮ ਬੈਠਦੀ ਹੈਗੀ ਆ। ਉੱਥੇ ਉਹ ਕੋਆਰਡੀਨੇਟ ਕਰਦੇ ਹੈਗੇ ਆ ਜਿੰਨੇ ਵੀ ਐਕਸਟੋਰਸ਼ਨ ਦੇ ਕੇਸਿਸ ਨੇ ਅਕਰੋਸ ਦ ਕੰਟਰੀ। ਸੋ ਇਹ ਜਿਹੜੀ ਟ੍ਰਾਈਲੈਟਰਲ ਮੀਟਿੰਗ ਤੁਸੀਂ ਅੱਜ ਦੇਖ ਰਹੇ ਹੈਗੇ ਹੋ, ਜਾਂ ਜਿਹੜਾ ਇੱਥੇ ਦਾ ਪ੍ਰੋਵਿੰਸ਼ੀਅਲ ਟਾਸਕ ਫੋਰਸ ਸੈਪਟੈਂਬਰ ਦੇ ਵਿੱਚ ਸੈਟਅਪ ਹੋਇਆ ਹੈਗਾ ਆ, ਦੋਜ਼ ਆਰ ਨਾਟ ਦ ਫਰਸਟ ਸਟੈਪਸ to address this issue of extortion. Steps ਕਾਫੀ ਪਹਿਲਾਂ ਲਏ ਗਏ ਸੀਗੇ, ਪਰ as we go we learn more about this issue, right? And ਕੀ best approach ਹੈਗਾ ਆ, ਅਪੀਲ ਕੀ ਕਰ ਰਿਹਾ ਹੈਗਾ, ਐਡਮਿੰਟਨ 'ਚ ਕੀ ਹੋ ਰਿਹਾ, ਵਿਨਿਪੈਗ 'ਚ ਵੀ ਅਸੀਂ ਕੇਸਿਸ ਸੁਣ ਰਹੇ ਹੈਗੇ ਆ, ਐਂਡ ਸਰੀ ਵਿੱਚ ਖਾਸ ਕਰਕੇ it's an urgent need right now of the moment, so that's why a trilateral meeting ਅਸੀਂ ਜ਼ਰੂਰੀ ਸਮਝੀ ਹੈਗੀ ਆ। ਫੈਡਰਲ ਲੈਵਲ ਤੋਂ ਪ੍ਰਾਈਮ ਮਿਨਿਸਟਰ ਕਰਨੀ ਦੀ ਵੀ ਖਾਸ ਇੰਸਟਰਕਸ਼ਨ ਸੀਗੀ। ਤੁਹਾਡੇ ਲੋਕਲ ਮੈਂਬਰਸ ਆਫ ਪਾਰਲੀਮੈਂਟ ਵੀ ਓਬਵੀਅਸਲੀ ਇਹ ਮੁੱਦੇ ਨੂੰ ਰੇਜ਼ ਕਰਦੇ ਹੈਗੇ ਆ ਆਟਵਾ ਦੇ ਵਿੱਚ, ਐਂਡ therefore we thought we will probably do many other meetings like this, but it's very important ਵੀ ਜਿਹੜੇ ਸਾਰੇ ਲੈਵਲਸ ਹੈਗੇ ਆ ਉਹ ਇੱਕ ਟੇਬਲ 'ਤੇ ਡਿਸਕਸ ਓਪਨਲੀ ਕਰ ਸਕਣ ਬਿਨਾਂ ਮੀਡੀਆ ਤੋਂ, ਵੀ ਕਿੱਥੇ ਕੋਈ ਡਿਫੀਸ਼ੈਂਸੀਜ਼ ਹੈਗੀਆਂ ਨੇ ਪ੍ਰੋਵਿੰਸ਼ੀਅਲ ਲੈਵਲ 'ਤੇ ਜੇ ਹੈਗੀਆਂ ਨੇ, ਫੈਡਰਲ ਮਿਊਨਿਸਪਲ ਕੀ ਪੁਲਿਸ ਫੋਰਸਿਸ ਕੋਲ ਰਿਸੋਰਸਿਸ ਹੈ ਜੋ ਉਹਨਾਂ ਨੂੰ ਜਿਹੜੀ ਲੋੜ ਹੈਗੀ ਆ, ਕੀ ਕੋਆਰਡੀਨੇਸ਼ਨ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈਗੀ ਆ, and what we're learning from the cases that they've worked on. So that was the purpose of the meeting. And I'm very satisfied that jo presence ਇੱਥੇ ਅੱਜ ਸੀਗੀ, everyone is taking it seriously. ਸਾਰੇ ਇੱਥੇ ਪਹੁੰਚੇ ਹੈਗੇ ਨੇ, ਕਿਸੇ ਨੇ ਆਈ ਨਹੀਂ ਕਿਹਾ ਹੈਗਾ, even the premier, it's not common for the premier to have that amount of time to be in one meeting. So I think premier EB ਵੀ ਕਹਿ ਰਹੇ ਹੈਗੇ ਵੀ ਉਹਨਾਂ ਲਈ ਇਹ ਬਹੁਤ important ਮੁੱਦਾ ਹੈਗਾ ਆ, and so I'm satisfied with the presence that was here. ਬਾਕੀ ਅਸੀਂ ਇਹ ਵੀ ਗੱਲ ਕੀਤੀ ਹੈਗੀ ਆ ਮਿਨਿਸਟਰ ਆਫ ਪਬਲਿਕ ਸੇਫਟੀ ਨੇ ਵੀ ਅਸੀਂ ਰੈਗੂਲਰ ਅਪਡੇਟਸ ਵੀ ਚਾਹੁੰਦੇ ਹੈਗੇ ਆ ਇਸ ਇਸ਼ੂ 'ਤੇ, ਵੀ ਪ੍ਰੋਗਰੈਸ ਕੀ ਬਣ ਰਿਹਾ ਹੈਗਾ ਇਸ ਮੀਟਿੰਗ ਤੋਂ ਬਾਅਦ ਵੀ, ਜਿੱਥੇ ਆਪਾਂ ਅੱਜ ਹੈਗੇ ਆ ਉਸ ਤੋਂ ਬਾਅਦ ਅਗਲੇ 2-3 ਮਹੀਨੇ ਤੱਕ ਕਿੱਥੇ ਹੈਗੇ ਆ। And I think you've heard that everyone is willing and ready to make changes ਜਿੱਥੇ ਵੀ ਚੇਂਜਸ ਦੀ ਲੋੜ ਹੈਗੀ ਆ। ਜੇ ਕੋਈ ਰਜੀਮ ਜਾਂ ਸਿਸਟਮ ਪਹਿਲਾਂ ਡਿਫਰੈਂਟਲੀ ਇਸ਼ੂਜ਼ ਨੂੰ ਹੈਂਡਲ ਕਰਦਾ ਸੀ, ਇਹ ਇੱਕ ਯੂਨੀਕ ਇਸ਼ੂ ਹੈਗਾ ਆ, ਅਤੇ ਇਹਦੇ ਲਈ ਜੇ ਕੋਈ ਚੇਂਜਸ ਬਣਾਉਣ ਵੀ ਲੋੜ ਹੈਗੀਆਂ ਨੇ, ਵੀ ਆਰ ਆਲ ਵਿਲਿੰਗ ਐਂਡ ਓਪਨ ਟੂ ਅੰਡਰਸਟੈਂਡ what those changes are. And so ਉਹਦੇ 'ਤੇ ਵੀ ਵਰਕ I would say ਆਲਰੇਡੀ ਕਾਫੀ ਟਾਈਮ ਤੋਂ ਚੱਲ ਰਿਹਾ ਹੈਗਾ। ਜਿਸ ਤਰ੍ਹਾਂ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਗਿਆ ਸੀਗਾ ਵੀ ਇਸ ਸਮਰ ਦੇ ਵਿੱਚ ਕਾਫੀ ਕੰਸਲਟੇਸ਼ਨਸ, ਮੈਂ ਵੀ 2-3 ਵਾਰ ਇੱਥੇ ਆਈ ਹੈਗੀ ਹਾਂ ਸਾਡੇ ਜਸਟਿਸ ਬਿੱਲ ਦੇ ਮਾਮਲੇ ਦੇ ਵਿੱਚ, ਸੋ ਦੈਟ ਪ੍ਰੋਪਰ ਫੀਡਬੈਕ ਸਾਰੀਆਂ ਪੁਲਿਸ ਏਜੰਸੀਜ਼ ਤੋਂ ਲਈ ਜਾਵੇ ਵੀ ਉਹ ਕਿਹੜੇ ਚੇਂਜਸ ਪਾਲ ਰਹੇ ਹੈਗੇ ਨੇ ਕੋਰਟ ਦੇ ਵਿੱਚ, ਅਤੇ ਕਿਹੜੇ ਚੇਂਜਸ ਉਹ ਆਪਣੇ ਕਰਾਊਨ ਪ੍ਰੋਸੀਕਿਊਸ਼ਨ ਪ੍ਰੋਸੈਸ ਦੇ ਵਿੱਚ ਚਾਹੁੰਦੇ ਹੈਗੇ ਆ। ਕਰਾਊਨ ਪ੍ਰੋਸੀਕਿਊਸ਼ਨ ਦਾ ਜਿਹੜਾ ਪ੍ਰੋਸੈਸ ਹੈਗਾ ਆਪਣੇ ਪ੍ਰੋਸੀਕਿਊਟਰਸ ਦਾ, ਉਹ ਇੱਕ ਪ੍ਰੋਵਿੰਸ਼ੀਅਲ ਮੁੱਦਾ ਹੈਗਾ ਆ, ਕਿਉਂਕਿ ਉਹ ਆਪਣੇ ਕ੍ਰਿਮੀਨਲ ਕੋਰਟਸ ਰਨ ਕਰਦੇ ਹੈਗੇ ਆ। ਇਟਸ ਵੈਰੀ ਇੰਪੋਰਟੈਂਟ ਟੂ ਅੰਡਰਸਟੈਂਡ ਐਂਡ ਰੈਕਗਨਾਈਜ਼ ਦੈਟ। ਸੋ BC ਦਾ ਜਿਹੜਾ ਸਿਸਟਮ ਹੈਗਾ ਥੋੜ੍ਹਾ ਯੂਨੀਕ ਹੈਗਾ, ਇਟਸ ਡਿਫਰੈਂਟ ਹਾਊ ਦੇ ਲੇ ਚਾਰਜਸ ਹੀਅਰ, ਉਹਨਾਂ ਦੀ ਕੋਆਰਡੀਨੇਸ਼ਨ ਬਿਟਵੀਨ ਫਰਮ ਅਰੈਸਟਸ to charges and then to bail hearings is different than in their other provinces. And so that is why ਉਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈਗਾ ਵੀ ਪ੍ਰੋਵਿੰਸ਼ੀਅਲ ਲੈਵਲ ਐਂਡ ਫੈਡਰਲ ਲੈਵਲ ਇਕੱਠੇ ਮਿਲ ਕੇ ਗੱਲਬਾਤ ਕਰਨ। ਵੀ ਹੈਵ ਮੇਡ ਲੋਟਸ ਆਫ ਚੇਂਜਸ, 80 ਡਿਫਰੈਂਟ ਚੇਂਜਸ ਕੋਡ ਨੂੰ ਕ੍ਰਿਮੀਨਲ ਕੋਡ 'ਤੇ ਅਸੀਂ ਕੋਰਟ ਦੇ ਵਿੱਚ ਲੈ ਕੇ ਆ ਰਹੇ ਹੈਗੇ ਹਾਂ ਥਰੂ ਬਿੱਲ C-14, ਐਂਡ ਉਹ ਬਿੱਲ ਇਸ ਵਕਤ ਕਮੇਟੀ ਸਟੇਜ 'ਤੇ ਹੈਗਾ ਆ। ਸੋ 2 ਰੀਡਿੰਗਸ ਉਹਦੀਆਂ ਹਾਊਸ ਆਫ ਕਾਮਨਸ ਦੇ ਵਿੱਚ ਹੋ ਚੁੱਕੀਆਂ ਹੈਗੀਆਂ ਨੇ, ਕੁਛ ਡਿਬੇਟ ਹੋ ਚੁੱਕੀ ਹੈਗੀ ਆ, ਕਮੇਟੀ ਪ੍ਰੋਸੈਸ ਦੇ ਵਿੱਚ ਡਿਲੇ ਚੱਲ ਰਿਹਾ ਹੈਗਾ ਇਸ ਵਕਤ। ਸੋ ਆਈ ਵਿਲ ਸੇ ਦੈਟ ਜਿਹੜੇ ਤੁਹਾਡੇ ਫੈਡਰਲ ਮੈਂਬਰਸ ਨੇ, ਭਾਵੇਂ ਉਹ ਕੋਈ ਵੀ ਪਾਰਟੀ ਦੇ ਹੋਣ, ਲਿਬਰਲ, NDP, ਕੰਜ਼ਰਵੇਟਿਵ, ਵੀ ਉਹਨਾਂ ਨੂੰ ਸਾਰਿਆਂ ਨੂੰ ਅਰਜ ਕੀਤਾ ਜਾਵੇ ਵੀ ਇਹ ਬਿੱਲ ਜਲਦ ਤੋਂ ਜਲਦ ਪਾਸ ਕੀਤਾ ਜਾਵੇ, ਸੋ ਦੈਟ ਬੇਲ ਐਕਸਟੋਰਸ਼ਨਿਸਟ ਲਈ ਸਖਤ ਹੋ ਸਕਦੀ ਆ। ਸਜ਼ਾ ਇਸ ਵਕਤ ਵੀ ਮੈਕਸੀਮਮ ਜਿਹੜੀ ਹੈਗੀ ਆ ਇਜ਼ ਲਾਈਫ ਇਨ ਪ੍ਰਿਜ਼ਨ ਫॉर extortion committed with violence, ਪਰ
Does every incident rise to that level? We are not seeing that, right? So court the decisions are in Edmonton ਵੀ ਨਹੀਂ ਆਪਾਂ ਕੁਝ court decisions ਦੇਖੇ ਹੈਗੇ ਆ ਉੱਥੇ charges ਵੀ ਲੈ ਕੀਤੇ ਗਏ ਆ trials ਵੀ ਹੋਈਆਂ ਹੈਗੀਆਂ ਨੇ ਸਜ਼ਾ ਵੀ ਹੋਈਆਂ ਹੈਗੀਆਂ ਨੇ the ਸਜ਼ਾ ਜਿਹੜੀ ਅਸੀਂ ਉੱਥੇ ਸੁਣੀ ਹੈਗੀ ਆ around 8 years 9 years 10 years so those are severe sentences as well ਪਰ ਇਸ ਨਵੇਂ ਕਾਨੂੰਨ ਦੇ ਥੱਲੇ ਤੁਹਾਨੂੰ ਜਿਹੜੇ different charges ਹੁੰਦੇ ਆ ਜਿਸ ਤਰ੍ਹਾਂ ਤੁਸੀਂ ਇੱਕ ਰਿਪੋਰਟਰਾਂ ਤੁਸੀਂ ਦੇਖਦੇ ਹੋ charges ਜਦੋਂ ਵੀ ਲੈ ਕੀਤੇ ਜਾਂਦੇ ਆ ਕੋਈ incidents ਦੇ ਵਿੱਚ ਇੱਕ charge ਤਾਂ ਹੁੰਦਾ ਨਹੀਂ ਤਿੰਨ ਚਾਰ different charges ਹੁੰਦੇ ਆ ਕਈ ਵਾਰ ਉਸ ਤੋਂ ਵੀ ਵੱਧ ਉਹ ਸਾਰੇ charges ਲਈ it will be required that the court look at giving separate sentences for each one ਤੇ ਉਹਨਾਂ ਨੂੰ add ਕੀਤਾ ਜਾਵੇ instead of ਉਹਨਾਂ ਨੂੰ round ਕੀਤਾ ਜਾਵੇ ਉਹ number and right now what average ਕੱਢ ਲੈਂਦੇ ਹੈਗੇ ਆ ਅੱਜ ਦੇ ਦਿਨ and so that we don't want to see in these types of crimes so I think this is very important so that we can have make sure those that are involved understand ਵੀ ਜਿਹੜੇ ਕਾਨੂੰਨ ਹੈਗੇ ਨੇ ਬਹੁਤ ਹੀ ਸਖਤ ਹੋਣ ਜਾ ਰਹੇ ਹੈਗੇ ਆ ਅੱਜ ਦੀ ਹੋਈ ਮੀਟਿੰਗ ਦੇ ਵਿੱਚ ਤੇ ਉਸ ਤੋਂ ਬਾਅਦ ਜਿਹੜੀਆਂ ਅਨਾਊਂਸਮੈਂਟਸ ਹੋਈਆਂ ਉਹਦੇ 'ਚ ਇੱਕ ਬੜਾ ਇੰਪੋਰਟੈਂਟ ਐਸਪੈਕਟ ਸੀਗਾ ਕਿ ਜਿਹੜੇ ਵਿਕਟਿਮਸ ਹੈਗੇ ਉਹਨਾਂ ਦੀ ਸਪੋਰਟ ਦੇ ਵਾਸਤੇ $5 ਲੱਖ ਜਿਹੜਾ ਹੈਗਾ ਉਹ ਪ੍ਰੋਵਿੰਸ਼ੀਅਲ ਸਰਕਾਰ ਦੇ ਰਹੀ ਹੈ $500,000 ਜਿਹੜਾ ਹੈਗਾ ਉਹ ਫੈਡਰਲ ਗਵਰਨਮੈਂਟ ਨੂੰ ਦਿੱਤੇ ਜਾ ਰਹੇ ਇਹਦੀ ਜਿਹੜੀ ਵੰਡ ਹੈਗੀ ਹੈ ਉਸ ਕਿਸ ਢੰਗ ਨਾਲ ਕੀਤੀ ਜਾਊਗੀ ਉਹਦੇ ਬਾਰੇ ਜੇ ਕੋਈ ਵੇਰਵੇ ਸਾਡੇ ਨਾਲ ਸਾਂਝੇ ਕਰ ਸਕੋ ਹਾਂਜੀ ਉਹ ਤੁਹਾਡੀ ਕਮਿਊਨਿਟੀ ਲਈ ਇੱਥੇ ਲਈ ਹੈਗਾ ਆ so that $1 million is to be used for victim support in BC and so ਖਾਸ ਕਰਕੇ ਜਿਸ ਤਰ੍ਹਾਂ ਕਿਹਾ ਵੀ ਗਿਆ ਹੈਗਾ ਆ ਵੀ ਕਈ victims ਤੋਂ ਸੁਣੀਦਾ ਹੈਗਾ ਵੀ ਉਹਨਾਂ ਨੂੰ ਕੋਈ ਰਿਸਪੌਂਸ ਨਹੀਂ ਮਿਲਦਾ ਹੈਗਾ ਉਹਨਾਂ ਨੂੰ ਪ੍ਰੋਪਰ ਇਨਫੋਰਮੇਸ਼ਨ ਐਂਡ ਗਾਈਡੈਂਸ ਨਹੀਂ ਮਿਲਦੀ ਹੈਗੀ and this is to help support that effort so that the police is very busy doing their investigative work but ਇੱਕ civilian team ਹੁੰਦੀ ਹੈਗੀ ਆ ਜਿਹੜੀ proper supports and updates victims ਨੂੰ provide ਕਰ ਸਕਦੇ ਹੈਗੇ ਤੇ ਉਸ ਦੇ ਵਿੱਚ ਉਹਨਾਂ ਨੂੰ ਇਹ ਐਕਸਟਰਾ ਫੰਡਿੰਗ ਦਿੱਤੀ ਜਾ ਰਹੀ ਹੈਗੀ ਆ ਸੋ ਦੈਟ ਉਹ ਪ੍ਰੋਪਰਲੀ ਵਿਕਟਮਸ ਦੇ ਨਾਲ ਕੋਆਰਡੀਨੇਟ ਕਰ ਸਕਣ ਇੱਕ ਬਹੁਤ ਇੰਪੋਰਟੈਂਟ ਹੈਗਾ ਜੀ ਮੈਂ ਇਹ ਸਵਾਲ ਅੰਦਰ ਵੀ ਪੁੱਛਿਆ ਸੀਗਾ ਜਦੋਂ ਪ੍ਰੈਸ ਕਾਨਫਰੰਸ ਚੱਲ ਰਹੀ ਸੀਗੀ ਜਿਹੜੇ ਇੰਡੀਵਿਜੂਅਲਸ ਨੂੰ ਡਿਪੋਰਟ ਕੀਤਾ ਜਾ ਰਿਹਾ ਐਂਡ ਇਹ ਸਵਾਲ ਲਗਾਤਾਰ ਸਾਡੇ ਕੋਲ ਕਮਿਊਨਿਟੀ ਤੋਂ ਵੀ ਪਹੁੰਚ ਰਿਹਾ ਕਦੇ ਓਪਨ ਲਾਈਨਸ ਦੇ ਜ਼ਰੀਏ ਕਦੇ ਜਦੋਂ ਅਸੀਂ ਕਮਿਊਨਿਟੀ ਨਾਲ ਵੈਸੇ ਇੰਗੇਜ ਕਰਦੇ ਹਾਂ ਉਦੋਂ ਕਿ ਜਿਹੜੇ ਇੰਡੀਵਿਜੂਅਲਸ ਨੂੰ ਡਿਪੋਰਟ ਕੀਤਾ ਜਾ ਰਿਹਾ ਉਹਨਾਂ ਦੇ ਨਾਮ ਰਿਲੀਜ਼ ਕਿਉਂ ਨਹੀਂ ਕੀਤੇ ਜਾ ਰਹੇਗੇ ਨੰਬਰ 1 ਨੰਬਰ 2 ਜੇ ਉਹਨਾਂ ਦੇ ਨਾਮ ਨਹੀਂ ਰਿਲੀਜ਼ ਕੀਤੇ ਜਾ ਰਹੇ ਘੱਟੋ ਘੱਟ ਲੋਕਾਂ ਨੂੰ ਇੰਨਾ ਪਤਾ ਹੋਵੇ ਕਿ ਉਹਨਾਂ ਦੀ ਨੈਸ਼ਨੈਲਿਟੀ ਕੀ ਸੀ ਅਤੇ ਉਹਨਾਂ ਦਾ ਜਿਹੜਾ ਪੂਰਾ ਘੱਟੋ ਘੱਟ ਕੋਈ ਤਾਂ ਉਹਨਾਂ ਬਾਰੇ ਅੰਦਾਜ਼ਾ ਹੋਵੇ ਨਾ ਹਾਂਜੀ ਆਈ ਥਿੰਕ ਕਮਿਊਨਿਟੀ ਨੂੰ ਅੰਦਾਜ਼ਾ ਹੈਗਾ ਆਲਰੇਡੀ ਵੀ ਐਕਸਟੋਰਸ਼ਨ ਦੇ ਵਿੱਚ ਕਿਹੜੀ ਕਮਿਊਨਿਟੀ ਇਨਵੋਲਵਡ ਹੈਗੀ ਆ ਇਨ ਥੀਸ ਪਰਟੀਕੂਲਰ ਕੇਸਿਸ ਬਟ ਆਈ ਵੁੱਡ ਸੇ ਕਈ ਵਾਰ ਮੈਂ ਕਮਿਊਨਿਟੀ ਸੁਣਦੀ ਹੈਗੀ ਆ ਵੀ ਐਕਸਟੋਰਸ਼ਨ ਪਹਿਲਾਂ ਕਦੇ ਵੀ ਕੈਨੇਡਾ ਦੇ ਵਿੱਚ ਹੁੰਦਾ ਨਹੀਂ ਸੀ that's not true I mean that's why we have laws against extortion from a long time ago criminal organizations have used these types of techniques in many different parts of our country and targeted different people ਗੱਲ ਸਿਰਫ ਡਿਫਰੈਂਟ ਇਹ ਹੈਗੀ ਆ ਵੀ ਇਸ ਟਾਈਮ 'ਤੇ ਮੇਬੀ ਆਪਣੀ ਕਮਿਊਨਿਟੀ ਸਾਊਥ ਏਸ਼ੀਅਨ ਕਮਿਊਨਿਟੀ ਇੰਨੀ ਅਵੇਅਰ ਨਹੀਂ ਸੀ ਹੁਣ ਉਹ ਇੱਕ ਟਾਰਗੇਟ ਬਣ ਗਏ ਹੈਗੇ ਨੇ ਇਸ ਟਾਈਪ ਆਫ ਕ੍ਰਿਮੀਨਲ ਐਕਟੀਵਿਟੀ ਦੇ ਐਂਡ ਜੋ ਟਾਰਗੇਟ ਕਰਨ ਵਾਲੇ ਵੀ ਹੈਗੇ ਆ ਆਈ ਵੁੱਡ ਸੇ ਪ੍ਰਡੋਮੀਨੈਂਟਲੀ ਸਾਊਥ ਏਸ਼ੀਅਨ ਕਮਿਊਨਿਟੀ ਦੇ ਹੀ ਹੈਗੇ ਆ ਐਂਡ ਜਿਹੜੇ ਟਾਰਗੇਟ ਹੋਣ ਵਾਲੇ ਹੈਗੇ ਆ ਉਹ ਵੀ ਪ੍ਰਡੋਮੀਨੈਂਟਲੀ ਹੈਗੇ ਆ ਪਰ ਆਈ ਮੀਨ ਕੁਛ ਕੇਸਿਸ ਮੈਂ ਸੁਣ ਰਹੀ ਹੈਗੀ ਆ ਦੈਟ ਆਰ ਗੋਇੰਗ ਬਿਯੋਂਡ ਦੈਟ ਐਜ਼ ਵੈਲ so are they all on temporary permits? Are they all international? That's not necessarily the case, and that's why I think law enforcement हमेशा अपनी country ਦੇ ਵਿੱਚ ਇਸ ਚੀਜ਼ ਤੋਂ careful ਰਹਿੰਦਾ ਹੈਗਾ ਆ that there are a lot of international students that ਬਹੁਤ pressures ਦੇ through ਲੰਘ ਰਹੇ ਹੈਗੇ ਨੇ and we want to make sure that ਜਿਹੜਾ ਅਸਲੀ ਕ੍ਰਿਮੀਨਲ ਹੈਗਾ ਆ ਉਹਨੂੰ ਅਰੈਸਟ ਕੀਤਾ ਜਾਵੇ ਚਾਰਜ ਕੀਤਾ ਜਾਵੇ ਸੈਂਟੈਂਸ ਕੀਤਾ ਜਾਵੇ ਆਲਰੇਡੀ ਆਪਣੇ ਦੇਸ਼ ਦੇ ਵਿੱਚ ਕਾਨੂੰਨ ਹੈਗਾ ਆ ਵੀ ਇਫ ਐਨੀਵਨ ਇਜ਼ ਚਾਰਜਡ ਵੈਦਰ ਦੇਰ ਟੈਂਪਰਰੀ ਔਰ ਵੈਦਰ ਦੇਰ PR ਈਵਨ ਜੇ ਉਹ ਨਾਨ ਸਿਟੀਜ਼ਨ ਹੈਗੇ ਨੇ ਨਾਨ ਕੈਨੇਡੀਅਨ ਸਿਟੀਜ਼ਨ ਹੈਗੇ ਸੋ ਬਹੁਤ ਲੋਕ ਨੇ ਜਿਹੜੇ 20-30 ਸਾਲ PR 'ਤੇ ਇੱਥੇ ਕੈਨੇਡਾ ਦੇ ਵਿੱਚ ਹੁੰਦੇ ਆ ਈਵਨ ਦੋਜ਼ ਪੀਪਲ ਜੇ ਉਹ ਉਹਨਾਂ ਨੂੰ ਸਜ਼ਾ ਮਿਲਦੀ ਹੈਗੀ ਆ they are convicted and they serve or they could face a sentence of over 2 years then ਉਹ removal list ਤੇ ਆ ਜਾਂਦੇ ਹੈਗੇ ਆ ਉਹਨਾਂ ਦੀ sentence ਤੋਂ ਬਾਅਦ ਉਹ remove ਕੀਤੇ ਜਾਂਦੇ ਹੈਗੇ ਆ so I want to make that very clear and we are working on seeing ਵੀ ਜਿਹੜੇ wanted ਹੈਗੇ ਨੇ maybe ਜਿਹੜੇ
ਆਊਟ ਆਫ ਸਟੇਟਸ ਹੈਗੇ ਨੇ ਤੇ ਆਰ ਸਸਪੈਕਟਡ ਆਫ ਕ੍ਰਿਮੀਨਲ ਐਕਟੀਵਿਟੀ ਤੇ ਉਹ ਵਾਂਟਡ ਹੈਗੇ ਨੇ ਵੀ ਉਹਨਾਂ ਦੇ ਨਾਂ ਤੇ ਇਨਫੋਰਮੇਸ਼ਨ ਰਿਲੀਜ਼ ਕੀਤੀ ਜਾਵੇ ਪਬਲਿਕ ਨੂੰ ਸੋ ਦੈਟ ਪਬਲਿਕ ਅਵੇਅਰ ਹੋ ਸਕੇ ਤੇ ਉਹਨਾਂ ਦੇ ਕੋਲ ਜੇ ਕੋਈ ਇਨਫੋਰਮੇਸ਼ਨ ਹੈਗੀ ਆ ਜਿਹਦੇ ਨਾਲ ਪੁਲਿਸ ਨੂੰ ਹੈਲਪ ਕੀਤੀ ਜਾ ਸਕਦੀ ਆ CBSA ਨੂੰ ਹੈਲਪ ਕੀਤੀ ਜਾ ਸਕਦੀ ਆ ਦੈਨ ਉਹ ਇਨਫੋਰਮੇਸ਼ਨ ਪੁਲਿਸ ਤੱਕ ਦੇ ਸਕਣ ਇਨ ਦ ਪਾਸਟ ਇਹ ਪ੍ਰੈਕਟਿਸ ਹੁੰਦਾ ਸੀਗਾ wanted ਲੋਕਾਂ ਲਈ ਪਰ what they have found is that ਉਹ ਇੰਨਾ successful ਨਹੀਂ ਸੀ ਸੋ ਮੇਰੀ ਇਹ ਇੱਕ ਬੇਨਤੀ ਵੀ ਹੈਗੀ ਆ ਕਮਿਊਨਿਟੀ ਨੂੰ ਵੀ in order to have safer communities we all have to take part and ਜੇ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਬਾਰੇ ਤੁਸੀਂ ਅਵੇਅਰ ਹੈਗੇ ਹੋ ਨਾ ਕਿ ਸਿਰਫ ਜੇ ਤੁਸੀਂ ਇੱਕ ਵਿਕਟਮ ਹੈਗੇ ਹੋ ਪਰ ਜੇ ਤੁਹਾਨੂੰ ਲੱਗਦਾ ਹੈਗਾ ਵੀ ਐਕਸਟੋਰਸ਼ਨਸ ਦੇ ਵਿੱਚ ਤੁਹਾਡੇ ਕੋਈ ਜਾਣ ਪਛਾਣ ਦਾ ਕੋਈ ਇਨਵੋਲਵਡ ਹੈਗਾ ਆ ਤੁਸੀਂ ਅਨੋਨਿਮਸਲੀ ਉਹ ਇਨਫੋਰਮੇਸ਼ਨ ਦੇ ਸਕਦੇ ਹੈਗੇ ਹੋ ਪੁਲਿਸ ਨੂੰ ਉਹਦੇ ਵਿੱਚ ਬਹੁਤ ਹੈਲਪ ਹੋ ਸਕਦੀ ਆ ਬਟ ਦ ਪੁਲਿਸ ਆਰ ਫਾਈਂਡਿੰਗ ਵੀ ਲੋਕ ਸਾਹਮਣੇ ਆ ਨਹੀਂ ਰਹੇ ਹੈਗੇ ਐਂਡ ਦੇਰ they do know that within the community someone must know something and so I urge people that if we want to be on the side of the police and not on the side of the criminals, that we try to work all collaboratively to help solve this problem. ਤੁਸੀਂ ਖੁਦ ਕਮਿਊਨਿਟੀ 'ਚ ਬੜਾ ਵਿਚਰਦੇ ਹੋ ਤੁਸੀਂ ਕਮਿਊਨਿਟੀ ਨਾਲ ਲਗਾਤਾਰ ਇੰਗੇਜ ਕਰਦੇ ਹੋ ਤੁਹਾਨੂੰ ਕੀ ਲੱਗਦਾ ਰੀਜ਼ਨ ਕੀ ਹੈ ਹਜੇ ਵੀ ਲੋਕਾਂ ਦੇ ਵਿੱਚ ਝਿਜਕ ਕਿਉਂ ਹੈ ਸਾਹਮਣੇ ਆਉਣ ਦੇ ਵਿੱਚ ਤੇ ਸਾਹਮਣੇ ਨਹੀਂ ਵੀ ਆਉਣਾ ਤਾਂ ਆਪਦਾ ਨਾਮ ਜਾਂ ਆਈਡੈਂਟੀਟੀ ਹਿਡਨ ਰੱਖ ਕੇ ਪੁਲਿਸ ਤੱਕ ਰੀਚ ਆਊਟ ਕਰਨ ਦੇ ਵਿੱਚ ਜਾਂ ਉਹਨਾਂ ਨੂੰ ਅਪਡੇਟ ਕਰਨ ਦੇ ਵਿੱਚ ਉਹ ਜਿਹੜਾ ਗੈਪ ਹੈਗਾ ਉਹਨੂੰ ਕਿਵੇਂ ਭਰਿਆ ਜਾ ਸਕਦਾ ਲੋਕਾਂ ਨੂੰ ਝਿਜਕ ਕਿੱਥੇ ਮਹਿਸੂਸ ਹੁੰਦੀ ਹੈ I don't know. Like ਮੈਂ ਵੀ ਇਹ I think understand ਕਰਨ ਦੀ try ਕਰ ਰਹੀ ਹੈਗੀ ਹਾਂ. I'm born and raised here. I think I see a lot of communities come forward. ਪਰ ਕਿਤੇ ਨਾ ਕਿਤੇ ਜਿਹੜੀ ਆਪਣੀ South Asian immigrant community ਹੈਗੀ ਆ ਉਹ ਕਈ ਵਾਰ ਕਹਿ ਦਿੰਦੇ ਹੈਗੇ ਜਿਵੇਂ ਆਪਣੇ ਪੰਜਾਬੀ 'ਚ ਆਪਾਂ ਇਹਨਾਂ ਚੱਕਰਾਂ ਤੋਂ ਕੀ ਲੈਣਾ ਹੈਗਾ ਆ ਆਪਾਂ that's what I hear and I think ਉਹ ਇੱਕ fear based position ਹੈਗਾ ਆ ਜਿੱਤੋਂ ਉਹਨਾਂ ਨੂੰ maybe awareness ਨਹੀਂ ਹੈਗੀ ਵੀ ਉਹ ਇੱਕ anonymously ਵੀ ਟਿਪ ਦੇ ਸਕਦੇ ਨੇ ਜਾਂ ਉਹਨਾਂ ਨੂੰ ਲੱਗਦਾ ਹੈਗਾ ਵੀ ਉਹ ਕਿਵੇਂ ਨਾ ਕਿਵੇਂ ਉਹ ਪ੍ਰੋਬਲਮ ਦੇ ਵਿੱਚ ਆ ਜਾਣਗੇ ਸੋ ਮੈਂ ਇਹੀ encourage ਕਰੂੰਗੀ ਵੀ the police will do everything they can to try to help protect those that come forward and help to reveal important information ਜਿਹਦੇ ਨਾਲ ਕੋਈ ਨਾ ਕੋਈ ਕੇਸ ਉਹਨਾਂ ਦਾ ਸੋਲਵ ਹੋ ਸਕਦਾ ਆ ਇੱਕ ਇੰਪੋਰਟੈਂਟ ਚੀਜ਼ ਇਹ ਵੀ ਹੈਗੀ ਹੈ ਜੀ ਅੱਜ ਹੀ ਇਹ ਪ੍ਰੈਸ ਕਾਨਫਰੰਸ ਹੋ ਰਹੀ ਸੀ ਇਸ ਤੋਂ ਠੀਕ ਪਹਿਲਾਂ ਤਕਰੀਬਨ 8-7 ਘੰਟੇ ਪਹਿਲਾਂ ਇੰਡੀਆ ਟਾਈਮ ਦੇ ਹਿਸਾਬ ਦੇ ਨਾਲ ਉੱਥੇ ਇੱਕ ਇੰਡੀਵਿਜੂਅਲ ਨੂੰ ਗ੍ਰਿਫਤਾਰ ਕੀਤਾ ਜਾਂਦਾ ਉਹਦੇ ਇੱਕ ਪ੍ਰੈਸ ਕਾਨਫਰੰਸ ਕਰਕੇ ਪੁਲਿਸ ਅਧਿਕਾਰੀ ਦੱਸਦੇ ਆ ਕਿ ਉਹਦੇ ਜਿਹੜੇ ਤਾਰ ਹੈਗੇ ਆ ਉਹਦੇ ਕਨੈਕਸ਼ਨਸ ਜਿਹੜੇ ਹੈਗੇ ਆ ਉਹ ਕੈਪਸ ਕੈਫੇ 'ਤੇ ਜਿਹੜੀ ਸਰੀ ਦੇ ਵਿੱਚ ਸ਼ੂਟਿੰਗ ਹੋਈ ਉਹਦੇ ਨਾਲ ਕਿਤੇ ਨਾ ਕਿਤੇ ਜੁੜਦੇ ਹੈਗੇ ਆ ਸੋ ਉੱਥੇ ਇੱਕ ਇੰਡੀਵਿਜੂਅਲ ਨੂੰ ਗ੍ਰਿਫਤਾਰ ਕੀਤਾ ਜਾਂਦਾ ਨਾਲ ਦੀ ਨਾਲ ਉਹਦੀ ਜਿਹੜੀ ਆਈਡੈਂਟੀਟੀ ਹੈ ਉਹ ਡਿਸਕਲੋਜ਼ ਹੋ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਉਹ ਲੋਕਾਂ ਦੇ ਫਿਰ ਉਹੀ ਮੁੜ ਕੇ ਸਵਾਲ ਆ ਜਾਂਦਾ ਕਿ ਉਵੇਂ ਹੀ ਜੇ ਆਈਡੈਂਟੀਟੀਜ਼ ਇੱਥੇ ਵੀ ਰਿਵੀਲ ਕੀਤੀਆਂ ਜਾਣ ਤਾਂ ਇੱਕ ਪਾਸੇ ਤਾਂ ਲੋਕਾਂ ਵਾਸਤੇ ਆਸਾਨ ਹੋਊਗਾ ਕਿ ਜੇ ਉਹਨਾਂ ਨੂੰ ਉਸ ਇੰਡੀਵਿਜੂਅਲ ਬਾਰੇ ਜਾਂ ਉਹਦੇ ਕਿਸੇ ਰਿਸ਼ਤੇਦਾਰ ਬਾਰੇ ਉਹਦੇ ਕਿਸੇ ਕਨੈਕਸ਼ਨ ਬਾਰੇ ਕੋਈ ਇਨਫੋਰਮੇਸ਼ਨ ਹੈਗੀ ਹੈ ਉਹਨਾਂ ਵਾਸਤੇ ਦੱਸਣਾ ਸੌਖਾ ਹੋ ਜਾਊਗਾ ਐਂਡ ਐਟ ਦ ਸੇਮ ਟਾਈਮ ਦੂਜਾ ਉਹਨਾਂ 'ਚ ਕੌਨਫੀਡੈਂਸ ਵੀ ਹੋਊਗਾ ਕਿ ਅਸੀਂ ਜੇ ਕਿਸੇ ਬਾਰੇ ਦੱਸਿਆ ਸੀਗਾ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਅਤੇ ਉਹਦੀ ਆਈਡੈਂਟੀਟੀ ਵੀ ਡਿਸਕਲੋਜ਼ ਕਰਤੀ ਗਈ ਜਦੋਂ ਚਾਰਜਸ ਲੈ ਕੀਤੇ ਜਾਂਦੇ ਹੈਗੇ ਆ ਕੈਨੇਡਾ ਦੇ ਵਿੱਚ ਆਈਡੈਂਟੀਟੀ ਡਿਸਕਲੋਜ਼ ਕੀਤੀ ਜਾਂਦੀ ਹੈਗੀ ਆ ਸੋ ਆਈ ਥਿੰਕ ਦੈਟਸ ਦ ਨਿਊਆਂਸ ਜੇ ਇੱਥੇ ਕਿਸੇ ਦੇ ਅਗੇਂਸਟ ਜਿਹਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਜਿਹਦੇ ਅਗੇਂਸਟ ਚਾਰਜਸ ਲੈ ਕੀਤੇ ਗਏ ਹੈਗੇ ਨੇ ਇਫ ਦੈਟ ਪਰਸਨ ਇਜ਼ ਐਨ ਅਡਲਟ ਦੈਨ ਉਹਨਾਂ ਦੀ ਆਈਡੈਂਟੀਟੀ ਇੱਥੇ ਵੀ ਰਿਵੀਲ ਕੀਤੀ ਜਾਂਦੀ ਹੈਗੀ ਆ ਤੁਸੀਂ ਹੀਅਰਿੰਗਸ 'ਤੇ ਵੀ ਪਹੁੰਚ ਸਕਦੇ ਹੈਗੇ ਆ ਦੇਅਰ ਪਬਲਿਕ ਹੀਅਰਿੰਗਸ ਤੁਸੀਂ ਉਹਨਾਂ ਦੇ ਕੋਰਟ ਦੇ ਟਰਾਇਲ 'ਤੇ ਪਹੁੰਚਣਾ ਚਾਹੁੰਦੇ ਹੈਗੇ ਹੋ ਉਹਨਾਂ ਦੀ ਬੇਲ ਹੀਅਰਿੰਗ 'ਤੇ ਜਾਣਾ ਚਾਹੁੰਦੇ ਹੈਗੇ ਹੋ ਯੂ ਕੈਨ ਆਲ ਡੂ ਦੋਜ਼ ਥਿੰਗਸ ਹੀਅਰ ਇਨ ਕੈਨੇਡਾ ਐਜ਼ ਵੈਲ ਐਂਡ ਸੋ every day we open the newspaper and we see that different names are revealed in articles so ਜਦੋਂ ਚਾਰਜਸ ਲੈ ਕੀਤੇ ਜਾਂਦੇ ਆ yes ਉਸ ਤੋਂ ਪਹਿਲਾਂ why we hesitate here sometimes to give too much colour to those charges ਜਿਵੇਂ ਇੰਡੀਆ ਦੇ ਵਿੱਚ ਕਾਫੀ ਮਿਰਚ ਮਸਾਲਾ ਵੀ ਉਹ ਸਾਰੇ issue 'ਤੇ ਲਾਇਆ ਜਾਂਦਾ ਹੈਗਾ it's a different way of different rules and different laws they have here you are innocent until proven guilty and so ਕਿਸੇ trial 'ਤੇ ਕੋਈ political impact ਪਾਉਣਾ until you actually know
whether that person is guilty. You know, we try to stay out of क्योंकि एक court ही ਉਹ decision ਬਣਾ ਸਕਦਾ ਹੈਗਾ, ਇੱਕ judge independently ਉਹ decision ਬਣਾਉਂਦਾ ਹੈਗਾ. Community cannot decide, I cannot decide if somebody is guilty, ਪਰ plainly ਜਿਹੜੀ police ਹੈਗੀ ਆ ਉਹ charges ਜਦੋਂ lay ਕਰਦੇ ਹੈਗੇ ਆ, ਜਾਂ ਇੱਥੇ ਤੁਹਾਡੇ Crown prosecution ਜਦੋਂ charges lay ਕਰਦੇ ਹੈਗੇ ਆ, then they reveal that information at that time. ਮੇਰੇ ਉਹ ਪੁੱਛਣ ਦਾ ਬਿਲਕੁਲ ਹੀ ਮਤਲਬ ਨਹੀਂ ਸੀਗਾ ਕਿ ਇੰਡੀਆ ਦੀ ਤਰ੍ਹਾਂ ਆਪਾਂ ਆਪਰੇਟ ਕਰੀਏ. ਇਟ ਵਾਸ ਜਸਟ ਐਨ ਐਗਜ਼ਾਮਪਲ ਕਿ ਲੋਕਾਂ ਦੇ ਕੌਨਫੀਡੈਂਸ ਦੇ ਹਿਸਾਬ ਦੇ ਨਾਲ ਮੈਂ ਗੱਲ ਕਰ ਰਿਹਾ ਸੀਗਾ. ਇੱਕ ਲਾਸਟ ਸਵਾਲ ਇਹੀ ਹੈਗਾ ਜੀ ਕਿ ਅੱਜ ਜਿਹੜੀ ਮੀਟਿੰਗ ਹੋਈ ਹੈ, ਇਸ ਤੋਂ ਬਾਅਦ ਲੋਕਾਂ ਦੇ ਮਨ 'ਚ ਜਿਹੜੀ ਇੱਕ ਆਮ ਧਾਰਨਾ ਹੁੰਦੀ ਹੈ ਕਿ ਮੀਟਿੰਗਸ ਹੋ ਰਹੀਆਂ, ਗੱਲਾਂ ਹੋ ਰਹੀਆਂ, ਹੰਗਾਮੀ ਬੈਠਕਾਂ ਹੋ ਰਹੀਆਂ, ਉਹ ਸਾਰੀਆਂ ਬੈਠਕਾਂ ਤੋਂ ਬਾਅਦ ਐਂਡ 'ਚ ਲੋਕਾਂ ਨੂੰ ਚਾਹੀਦਾ ਰਿਜ਼ਲਟ. ਸੋ ਇਸ ਪੂਰੀ ਮੀਟਿੰਗਸ ਦਾ ਜਾਂ ਓਵਰਆਲ ਜੋ ਹਜੇ ਤੱਕ ਚੱਲ ਰਿਹਾ, ਜੋ ਸਟੈਪਸ ਚੱਕੇ ਜਾ ਰਹੇ, ਉਹਦਾ ਰਿਜ਼ਲਟ ਜਿਹੜਾ ਹੈਗਾ ਉਹ ਦੇਖਣ ਨੂੰ ਕਦੋਂ ਮਿਲ ਸਕਦਾ? ਹਾਂਜੀ, so in terms of information sharing, you know, going back to your previous point a little bit, ਉਹਦੇ ਉਸ issue ਵੀ discuss ਕੀਤਾ ਗਿਆ ਸੀ ਅੱਜ. And the right person to come out and give that information is law enforcement and police, right? So ਉਹਨਾਂ ਦੇ ਨਾਲ ਅਸੀਂ ਇਹ issue ਨੂੰ discuss ਕੀਤਾ ਹੈਗਾ ਆ. They are working on finding a way so that ਉਹ ਜ਼ਿਆਦਾ information public ਦੇ ਨਾਲ share ਕਰ ਸਕਣ. So ਜਿਸ ਤਰ੍ਹਾਂ ਤੁਹਾਡਾ point ਹੈਗਾ ਵੀ ਉਹਨਾਂ ਦਾ confidence increase ਹੋ ਸਕੇ ਵੀ ਕੁਛ ਨਾ ਕੁਛ ਹੋ ਰਿਹਾ ਹੈਗਾ, investigations ਚੱਲ ਰਹੀਆਂ ਹੈਗੀਆਂ ਨੇ, and they are. In terms of results, that is what we want to see. ਕੁਛ ਟਾਈਮ ਪਹਿਲਾਂ ਅਸੀਂ ਇੱਕ auto theft ਦਾ summit ਰੱਖਿਆ ਸੀਗਾ Ottawa ਦੇ ਵਿੱਚ. Different provinces ਲਿਆਂਦੇ ਗਏ ਸੀ ਇੱਕ ਟੇਬਲ 'ਤੇ, different stakeholders, technology, insurance, everyone that ਜਿਨ੍ਹਾਂ ਦਾ ਉਸ ਦੇ ਵਿੱਚ ਲੈਣਾ ਦੇਣਾ ਸੀਗਾ, ਆਪਣੇ ports, CBSA, ਉਹ ਸਾਰੇ ਹੀ ਟੇਬਲ 'ਤੇ ਸੀਗੇ. And today, you know, this is something similar. ਉਸ ਮੀਟਿੰਗ ਤੋਂ ਬਾਅਦ ਅਸੀਂ ਕਾਫੀ ਰਿਜ਼ਲਟਸ ਦੇਖੇ ਹੈਗੇ ਆ. Auto thefts are down over 50% in Ontario, and those are good results. Ports ਦੇ ਵਿੱਚ investigations ਵੀ ਸ਼ੁਰੂ ਹੋ ਗਈਆਂ ਸੀ, ਨਵੀਂ legislation ਵੀ ਲਿਆਂਦੀ ਸੀ so that ਪੂਰੀ authority CBSA ਨੂੰ ਦਿੱਤੀ ਜਾਵੇ, not to just check things that are coming into the country, ਕਿਉਂਕਿ ਜ਼ਿਆਦਾ ਤਾਂ ਖਤਰਾ ਆਪਾਂ ਨੂੰ ਉਸ ਚੀਜ਼ਾਂ ਤੋਂ ਹੈਗਾ ਜਿਹੜੇ ਕੰਟਰੀ ਦੇ ਵਿੱਚ ਆ ਰਹੀਆਂ ਨੇ, guns, drugs, all of those things, but also what goes out of the country. And ਇਸ ਤਰ੍ਹਾਂ ਹੀ extortion ਦੇ ਵਿੱਚ ਅਸੀਂ, you know, we're learning from each other as to ਕਿਹੜੇ changes ਲਿਆਂਦੇ ਜਾ ਸਕਦੇ ਆ, ਕਿਸ ਤਰ੍ਹਾਂ ਅਸੀਂ ਇਹਨੂੰ better ਟੈਕਲ ਕਰਕੇ ਰਿਜ਼ਲਟਸ ਦੇ ਸਕਦੇ ਹਾਂ. ਸੋ ਮੇਰੀ ਪੂਰੀ ਉਮੀਦ ਹੈਗੀ ਆ ਵੀ ਰਿਜ਼ਲਟਸ ਇਸ ਤੋਂ ਬਾਅਦ ਇਸ ਤੋਂ ਬੈਟਰ ਤੁਹਾਨੂੰ ਨਜ਼ਰ ਆਉਣਗੇ. Ruby, thank you very much. Thank you. Please.